ਹਾਂਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਵਿਰਾਜ ਬਲੌਗਸ ਤੇ। ਤਾਂ ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਵਧੀਆ ਹੋਵੋਗੇ। ਤਾਂ ਅੱਜ ਹੈ ਸੈਕਿੰਡ ਡੇ ਬੱਬੀ ਦੀ ਮੈਰਿਜ ਦਾ, ਅੱਜ ਹੈ ਹਲਦੀ। ਕੱਪੜੇ ਤੋਂ ਪਤਾ ਹੀ ਲੱਗ ਹੀ ਰਿਹਾ ਸੀ ਅੱਜ ਹਲਦੀ ਦਾ ਡੇ। ਹਾਂ, ਅੱਜ ਹਲਦੀ ਫੰਕਸ਼ਨ ਹੈ, ਤਾਂ ਆ ਜਾਓ ਲੈ ਕੇ ਚੱਲਦੇ ਹਾਂ। ਤਾਂ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਰਿਆਂ ਨੂੰ ਪਹਿਲਾਂ ਚੈਨਲ ਸਬਸਕ੍ਰਾਈਬ ਕਰਿਓ ਤੇ ਵਲੌਗ ਨੂੰ ਪੂਰਾ ਦੇਖੋ। ਤਾਂ ਆ ਜਾਓ ਚੱਲਦੇ ਹਾਂ ਹਲਦੀ ਵਾਲੇ ਫੰਕਸ਼ਨ ਤੇ। ਕਿਹਦੇ ਕੋਲੇ ਆਉਂਦੀ ਆ? ਦੀਪੂ ਕੋਲ ਭੱਜ ਭੱਜ ਜਾਂਦੀ ਆ ਬਾਰੀ, ਜਲਦੀ ਜਲਦੀ ਮੈਂ ਦੀਪੂ ਕੋਲ ਜਾਵਾਂ। ਚੈੱਕ ਕਰਦੇ ਆ ਕੀ ਸੱਚ ਹੈ। ਅੱਛਾ, ਨਹੀਂ ਆ ਮਾਤਾ ਰਾਣੀ ਜੀ ਦਰਬਾਰ ਤੇ ਆਏ। ਕਿਵੇਂ ਦਾ ਲੱਗ ਰਿਹਾ? ਫੈਮਿਲੀ ਫੋਟੋ ਸ਼ੂਟ ਚੱਲ ਰਿਹਾ ਜੀ। ਬੋਲਦੀ ਨਹੀਂ ਸਾਡੇ ਜਵਾਕਾਂ ਦੀ ਮੰਮੀ ਆ, ਬੋਲਦੀ ਨਹੀਂ ਹੈ, ਝਾਕਦੀ ਨਹੀਂ ਸਾਡੇ ਵੱਲ। ਸ਼ਕਲ ਜਵਾਕਾਂ ਦੇ ਮਾਸੇ ਵੀ ਕਿਸੇ ਰੁਕਿਆ ਨਹੀਂ। ਆ ਜਿਹੜਾ ਸਾਡੀ ਸਾਲੀ ਉਹ ਫਰਾ ਫਰਾ ਰਹਿੰਦੀ ਆ। ਹੈ ਤਿਆਰੀਆਂ ਚੱਲ ਰਹੀਆਂ ਨੇ? ਫੁੱਲ ਵੀ ਵਿੱਚ ਹੋਵੇ ਤੇਰਾ ਹੱਥ, ਸਮਾਂ ਉੱਤੇ ਹੀ ਖਲੋ ਜਾਵੇ। ਜਗਰਾਤੇ ਤੇ ਆਏ ਆ, ਮਾਤਾ ਜੀ ਦੇ ਦਰਸ਼ਨ ਕਰ ਰਹੇ ਆ। ਮਹਾਰਾਜ ਕਿੱਥੇ ਰਹਿ ਗਏ ਸੀ? ਓਕੇ ਓਕੇ ਓਕੇ। ਉਹ ਦਲਜੀਤ ਵੀਰਾ ਵੀ ਆਇਆ, ਕੀ ਹਾਲ ਵੀਰੇ? ਵਧੀਆ, ਕਿਵੇਂ ਹੋ? ਤੂੰ ਸੁਣਾ। ਬਸ ਬਸ, ਲੇਟ ਹੋ ਗਏ? ਆ ਹੀ ਗਏ।
3 ਵਜ ਗਏ ਜੀ, ਪ੍ਰੋਗਰਾਮ ਹਲੇ ਚੱਲ ਰਿਹਾ ਹਲਦੀ ਦਾ ਤੇ ਗੈਸਟ ਆਲਮੋਸਟ ਸਾਰੇ ਆ ਗਏ। ਚਲੋ ਹੋਰ ਰਹਿੰਦਾ ਕੋਈ, ਇਹ ਤਾਂ ਵੀਡੀਓ ਬਣ ਰਹੀ ਹੈ, ਖੜ ਜਾਓ, ਮੈਂ ਖੜਾ ਫੋਟੋ ਖਿੱਚ ਲਈ ਜੀ, ਇਹ ਤਾਂ ਕੁਛ ਹੋਰ। ਪ੍ਰੋਗਰਾਮ ਕਾਫੀ ਵਧੀਆ ਚੱਲ ਰਿਹਾ ਤੇ ਹੁਣ ਆਏ ਨੇ ਸ਼ਸ਼ੀ ਦੀਦੀ, ਗੁਰੀ ਦੀਦੀ ਲੇਟ ਹੋ ਗਏ, ਲੇਟ ਹੋ ਗਏ ਤੁਸੀਂ, ਬਸ ਲੇਟ ਹੋ ਗਏ, ਲੇਟ ਹੋਣ ਦੀ ਕੋਈ ਵਜ੍ਹਾ ਨਹੀਂ ਹੁੰਦੀ। ਹੈਲੋ ਕਿਵੇਂ ਹੋ, ਠੀਕ ਹੋ, ਚਲੋ ਆ ਜਾਓ ਫਿਰ ਵੈਲਕਮ ਕਰੀਏ ਤੇ ਮਿਲੋ ਦੀਦੀ ਨੂੰ ਫਿਰ ਚੱਲ ਕੇ, ਠੀਕ ਹੈ ਚਲੋ। ਤਾਂ ਪਹੁੰਚੇ ਨੇ ਇੱਕ, ਹਾਂਜੀ ਸਰ ਠੀਕ ਹੋ, ਚਾਬੀ ਸਾਂਭ ਲਿਓ, ਘੜੋਲੀ ਭਰਨ ਜਾ ਰਹੇ ਹਾਂ, ਮਾੜਾ ਮਾੜਾ ਪਾਣੀ ਲੈ ਕੇ ਫਿਰ ਬਾਅਦ ਵਿੱਚ ਨਵਾਵਾਂਗੇ, ਹਾਂ ਚੁੱਲੂ ਭਰ ਪਾਣੀ ਮੇ ਨਵਾ ਲਾਂਗੇ। ਖਾਣਾ ਪੀਣਾ ਹੁਣੇ ਨਾ ਰੱਜ ਕੇ ਸਾਰਾ ਕੁਝ ਖਾਈ ਚੱਲੋ। ਬਾਜ਼ਾਰਾਂ ਦੇ ਵਿੱਚ ਘੜੋਲੀ ਭਰਨ ਜਾ ਰਹੇ ਹਾਂ, ਘੜੋਲੀ ਭਰਨ ਜਾ ਰਹੇ ਹਾਂ, ਦਿਖਾਉਣੇ ਤੁਹਾਨੂੰ ਬਾਜ਼ਾਰ ਦਾ, ਮਤਲਬ ਜੋ ਵੀ ਨੱਚਦੇ ਡੱਬਦੇ ਜਾ ਰਹੇ ਨੇ ਲੋਕ ਤਾਂ ਗਾਲੀ ਕੱਢਦੇ ਹੋਣੇ। ਫੜ ਕੇ ਲੈ ਕੇ ਯਾਰ, ਹਟ ਹਟ ਹਟ, ਬਾਰੀ ਬਰਸੀ ਕਰਨਗੇ ਅਸੀਂ, ਖੜ ਕੇ ਲਿਆਂਦੇ ਕੀੜੇ ਤੇਰਾ
ਮੈਂ ਕੀ ਕਰਨਾ ਕਿਉਂ ਤੇ ਹਸਬੰਡ ਤੁਸੀਂ ਹੋ ਕਾ ਫੜ ਫੜ ਘੜੋਲੀ ਵਾਲਾ ਪ੍ਰੋਗਰਾਮ ਹੋ ਗਿਆ ਹੁਣ ਸਾਰੇ ਕੱਲੇ ਕੱਲੇ ਕਰਕੇ ਆ ਰਹੇ ਨੇ ਚਲੋ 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 ਚੱਲਦੇ ਕਦਮ ਚੱਲਦੇ ਕਦਮ ਹੁਣ ਜੀ ਇਸ ਤੋਂ ਬਾਅਦ ਜਾਗੋ ਦਾ ਪ੍ਰੋਗਰਾਮ ਤਾਂ ਮਿਲਦੇ ਹਾਂ ਜਾਗੋ ਦੇ ਪ੍ਰੋਗਰਾਮ ਤੇ ਸ਼ਾਮ ਸ਼ਾਮ ਹੋ ਹੀ ਗਈ ਹੈ ਵੈਸੇ ਚਲੋ ਮਿਲਦੇ ਹਾਂ।